ओके जी। तो आप इस रीऑर्डर ਨੂੰ अगर शुरू करके देखिए तो इस रीऑर्डर से ਤੁਹਾਨੂੰ दिखेगा कि ये इमिग्रेशन ਰਿਫਿਊਜੀ आई थिंक इट्स अबाउट ਇਮੀਗ੍ਰੇਸ਼ਨ ਐਂਡ ਰਿਫਿਊਜੀ ਪਾਲਿਸੀਜ਼ ਦੇ ਬਾਰੇ ਗੱਲ ਹੋ ਰਹੀ ਹੈ। ਠੀਕ ਹੈ। ਸੋ ਜਨਰਲੀ ਹੁਣ ਅਗਰ ਤੁਸੀਂ ਇੱਥੇ ਦੇਖ ਸਕਦੇ ਹੋ ਐਜ਼ ਏ ਕਨਸੀਕੁਐਂਸ ਜਨਰਲੀ ਇੱਕ ਤਰ੍ਹਾਂ ਦਾ ਕੰਕਲੂਜਨ ਇਹਨੂੰ ਮੰਨ ਲਓ ਕਿ ਇੱਕ ਸੈਕਿੰਡ ਦੇ ਲਈ ਇਹਨੂੰ ਲਾਈਕ ਐਜ਼ ਅ ਕੰਕਲੂਜਨ ਅਗਰ ਅਜ਼ਿਊਮ ਕਰਦੇ ਤੇ ਇਹਨੂੰ ਇੱਕ ਸਾਈਡ ਕਰ ਦਿਓ। ਠੀਕ ਹੈ। ਜਸਟ ਪਾਰਕ ਇਟ ਅਲੋਨ। ਇਹਨਾਂ ਦੋਨੋਂ ਚੋਂ ਦੇਖਦੇ ਹਾਂ ਬਾਕੀ ਬਿਕੋਜ਼ ਆਫ ਦ ਇਲੈਕਸ਼ਨ ਬਿਕੋਜ਼ ਇਹਨੇ ਕਿਸੇ ਵਜ੍ਹਾ ਨਾਲ ਓਕੇ Australian immigration policy was relatively loose before. Maybe. Could be an introduction. At the same time, na, ye te nahi hoga ji. I don't think this should be the first sentence. Okay. We accepted more refugees than we expected. Okay. I think it should be this. Australian immigration policy was relatively loose before. क्यों? क्यों बहुत ज़्यादा लूज मनी गई है? Because we accepted more refugees than we expected. ਆਪਾਂ यानी ਆਸਟ੍ਰੇਲੀਆ ਦੇ ਬਾਰੇ ਗੱਲ ਹੋ ਰਹੀ ਹੈ। ਠੀਕ ਹੈ। ਇਸ ਤਰ੍ਹਾਂ ਕਿਉਂ ਇਦਾਂ ਕਿਉਂ ਹੈ ਕਿ ਤੁਹਾਨੂੰ ਹੋਰ refugees accept ਕਰਨੇ ਗਏ? Because of the election refugee applications were extended। ਆ ਉਹਦਾ ਰੀਜ਼ਨ ਹੈ ਰਾਈਟ ਕਿਉਂਕਿ ਆਪਾਂ ਕਿਉਂ refugee ਲਏ ਕਿਉਂਕਿ ਇਲੈਕਸ਼ਨ ਸੀ ਕਿ ਤਾਂ ਆਪਾਂ refugee ਵਧਾਤੇ। ਠੀਕ ਹੈ ਜੀ। At the same time new refugee policies have been changed in secret and as a consequence refugee acceptance has been going down so yeah slowing down sorry so basically if you look at it ਇੱਥੇ ਉਹਨਾਂ ਨੇ ਦੱਸਿਆ ਹੈ ਕਿ ਭਈ ਆਪਾਂ ਇਮੀਗ੍ਰੇਸ਼ਨ ਪਾਲਿਸੀ ਲੂਜ਼ ਕਿਉਂ ਸੀ ਤੇ ਆਪਾਂ ਬਹੁਤ ਜ਼ਿਆਦਾ ਐਕਸੈਪਟ ਕਰ ਲਿਆ। ਉਹਦੇ ਬਾਅਦ ਉਹਨਾਂ ਨੇ ਬੋਲਿਆ ਕਿ ਆਪਾਂ ਐਕਸਟੈਂਸ਼ਨ ਦੇਤੀ ਆ ਕਿਉਂਕਿ ਇਲੈਕਸ਼ਨ ਕਰਕੇ ਰਿਫਿਊਜੀ ਦੀ ਐਕਸੈਪਟੈਂਸ ਨੂੰ ਐਕਸਟੈਂਸ਼ਨ ਦਿੱਤਾ ਗਿਆ ਸੀਗਾ ਪਰ ਸੀਕ੍ਰੀਟਲੀ ਪਾਲਿਸੀ ਚੇਂਜ ਕਰਤੀ ਜਿਹਦੀ ਵਜ੍ਹਾ ਨਾਲ ਰਿਫਿਊਜੀ ਐਕਸੈਪਟੈਂਸ ਸਲੋ ਹੋ ਗਿਆ। I think this should be the right answer. Let's have a look. ਓਕੇ ਹੁਣ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਪੂਰਾ ਦਾ ਪੂਰਾ ਸਹੀ ਆ। ਸੋ ਸਕਿਮ ਐਂਡ ਸਕੈਨ ਕਰੋ ਲੁੱਕ ਫॉर ਰਿਪੀਟਡ ਵਰਡਸ ਲੌਜਿਕ ਐਂਡ ਮੈਚਿੰਗ ਵਰਡਸ ਦੋਨੋਂ ਦਾ ਇਸਤੇਮਾਲ ਕਰੋ। ਗੁੱਡ ਲੱਕ ਵਿਦ ਦੈਟ।